स्वागत है किसान वीरो तुहाडा सिद कडेरी फार्मिंग दे विच। किसान वीरो अज एक वीडियो बनाउन लगे हैं पिंड तूत जिला फिरोजपुर दे विचों। तूत पिंड नेड़े साइयां वाले दे रह जांदा है ते जिहड़े घर चों वीडियो बना रहे हैं ये मेरे वल्लों इस घर दे विचों मैं दूजी वीडियो बनाउन लगा। वीडियो की शुरुआत करते हैं दोस्तों ते इस वीडियो तुहानू एक झोटा दिखाउणा है जिहदा चंगा रिकॉर्ड बाई जी होरी दसदे आपां पुछांगे की इहदा रिकॉर्ड है। एक गल जरूर थोड़े ध्यान च लिया देना दोस्तों, कोई भी पशु जो पूरा संभिया हुंदा ना राजी हुंदा तो कई वार सियाने कहिंदे वी आपदे औगण लुको जांदा, पर जिहड़ा लिस्सा पशु हुंदा ना उहदे सारे गुण जिहड़े उह सामने आ जांदे, उहदे ब्रीड दे करैक्टर की है वह हमेशा जिहड़ा उह दरमियाने पशु चों जिहड़ा बहुता मोटा ना होवे राजी ना होवे उस पशु चों ज़्यादा वधिया दिसदे आ। सो अज तुहानू एक नीली रावी नसल का झोटा दिखाउणा है, इहदे बारे आपां गलबात बाई नाल करनी है, डिटेल सारी पुछांगे। एक गल शुरू च ही दस दें भी इहदे स्ट्रा जिहड़े आ सीमन दे उह तैयार हो गए आ। सीमन स्ट्रा दा इह फायदा हुंदा दोस्तों, एक झोटा किसी भी एरिए च होवे तुसीं आपदी मझ दे उहदा सीमन लवाउणा जां तुसीं चाहुंदे उस झोटे दा बच्चा तुहाडे कोल आवे तां सब तों वधिया तरीका इही आ वी आर्टिफिशियल इनसैमीनेशन जिहड़ी हैगी है AI द्वारा थोड़े कोल उहदे बच्चे आ सकते हुंदे, क्योंकि बहुते वीर दूर आपदी मझ लिया नहीं सकते हुंदे। सो इस पक्ष तों इह फायदा होऊगा वी इस झोटे दे जिहड़े स्ट्रा उह तैयार है। वीडियो दे विच गल्लां बातां करांगे, कुछ वीर जिहड़े वैटनरी प्रैक्टिस करदे आ उह वी इत्थे आए हुए आ। एक बार कैमरा मार दिंदा ते नाल दोस्तों जे आपां गल करिए नीली रावी नसल दी तां इक खान है जिहड़ी सुन वाली बस्ती दे विच है ते उत्थों बहुत सारे झोटे भी निकले, मझां भी उन्हां कोल चंगीआं। आपां चैनल दे उत्ते इक मझ दी लाइव चवाई भी दिखाई है। सो उह वीर भी इत्थे आए हुए, आपां इस झोटे बारे गलबात करनी उन्हां दे नाल भी। एक झोटा होर थोनू इसे वीडियो दिखाऊंगा, इधर इन थोड़ा साइड से बदा क्योंकि यंग ब्लड है इहदा। सो इहदे बारे भी आपां गल्लां बातां बाई जी होरां नाल करांगे, तुसीं वीडियो नूं एंड तक देखते रहो। डिटेल च पुछांगे दोस्तों किहड़ियां मझां दे किहड़े असानां दे अगे इह बच्चे है जां इहनां दे रिजल्ट जां रिकॉर्ड इहनां दे की है। सो एक नवीं गल होर ऐड कर दूंगा, हालांकि बाई नाल भी गल्लां बातां करांगे। कुछ दिन पहलां जे तुसीं दोस्तों फेसबुक चलाउणे आ तां तुसीं देखिया होऊगा वीर जग्गा डॉक्टर जग्गा भलाईपुर तों उहदे कोल इक मझ सीगी जिहड़ी सुन वाली बस्ती तों गई सी जिहड़ी पाकिस्तान दे विच्चों डायरैक्ट आईआं मझां दे विच्चों लास्ट मझ बची सी। उहदा पिछे जे कुदरती तौर ते देहांत हो गया, उह एक्सपायर हो गई गब्बण सीगी, थोड़े दिन बाकी सी। जग्गे वीर ने काफ़ी मेहनत की सीगी पर कई बार कुछ क गल्लां जिहड़ियां मनुख दियां सोचियां हुंदियां उहदे हिसाब नाल नहीं हुंदियां, कुदरत नूं कुछ होर मंजूर सी। पर एक नवीं गल जिहड़ी उस मझ दे मौत तों बाद च देखण च आई, इस वीर कोल जिहदे कोल इह झोटा बाई मनजीत उहदे कोलों वीर ने एक मझ जिहड़ी उह जग्गे नूं भेजी गिफ्ट कीती तां कि उहदा दिल जिहड़ा उह पशु पालन दे नाल जुड़िया रहे। लंपी सिकन जिहड़ी बीमारी फैली है दोस्तों, बहुत गावां दा लॉस हो गया ते असीं सरकार वल देख रहे हैं, क्योंकि फार्मर सारिआं दा ही लॉस है, पर किते ना किते इदां दे दिल वाले वीर भी घट है जिवें इस वीर ने उहदा उसे दिन हौसला वधाया। सुबह मझ दी डैथ हुंदी है ते रात नूं वीर कोल इक झोटी पहुँच जाती है जिहड़ी चंगे रिकॉर्ड वाली चंगे दुध वाली सी। सो इस गल तों भी इस वीर दा धन्नवाद करांगे ते आपां गल्लां बातां वीर नाल करनियां। सो वीडियो नूं एंड तक देखते रहो, शेयर वीडियो तुसीं करनी है दोस्तों। आओ इस झोटे बारे गलबात करते हैं ते नाले वीर तों पुछांगे इन्हां झोटियां दा रिकॉर्ड। सो वीडियो की शुरुआत इस पक्ष तों आपां करन लगे हां। मनजीत भाई सत श्री अकाल। सत श्री अकाल भाई। मनजीत भाई सब तों पहलां तां धन्नवाद तेरा, क्योंकि मैं भी पशु पालन नाल प्यार रखदा, शौक है मेरा ते इस पक्ष तों तूं वधाई दा हकदार है। जिवें जग्गे भलाईपुर वाले वीर कोल इक मझ नुकसानी गई सी ना, उहनूं झोटी भेजी है, ਮੋਹ ਪਿਆਰ ਜਾਂ ਫਿਰ ਲੱਗਾ ਵੀ ਉਹਦਾ ਦਿਲ ਜਿਹਾ ਟੁੱਟਿਆ ਸੀ ਵੀਰ ਦਾ? ਗੱਲ ਇਸ ਤਰ੍ਹਾਂ ਸੀ ਵੀ ਜੱਗੇ ਨਾਲ ਕਾਫੀ ਟਾਈਮ ਫੋਨ ਤੇ ਗੱਲ ਹੋ ਗਈ, ਮਿਲੇ ਵੀ ਇੱਕ ਦੋ ਵਾਰੀ, ਪਰ ਉਹ ਮੱਝ ਜਿਹੜੀ ਇਹੋ ਜਿਹੀ ਨਾ ਕਦੇ ਘਾਟਾ ਉਹਦਾ ਪੂਰਾ ਹੋਣਾ, ਕਿਉਂਕਿ ਇੱਕ ਮੱਝ ਸੀ ਜਿਹੜੀ ਪੁਰਾਣੀ ਸੀ। ਬਿਲਕੁਲ ਵੀਰ, ਮੇਰੀ ਦਿਲੀ ਤਮੰਨਾ ਹੋਈ ਵੀ ਮੈਂ ਵੀ ਬਾਈ ਨੂੰ ਕੋਈ ਨਾ ਕੁਛ ਵੀ ਆਪਦੇ ਵੱਲੋਂ ਕੋਈ ਚੀਜ਼ ਦੇਵਾਂ। ਠੀਕ ਹੈ। ਹਾਂਜੀ ਅੱਛਾ, ਜਿਹੜੀ ਝੋਟੀ ਭੇਜੀ ਆਪਾਂ, ਥੋੜ੍ਹਾ ਜਿਹਾ ਵੀਰ ਕਈ ਵਾਰ ਕੁਛ ਕੁ ਵੀਰ
ਨੈਗੇਟਿਵ ਸੋਚ ਵਾਲੇ ਹੁੰਦੇ, ਉਹਨਾਂ ਨੂੰ ਐਂ ਲੱਗਦਾ ਹੋਊਗਾ ਵੀ ਸ਼ਾਇਦ ਕੋਈ ਨਰਮਣ ਭੇਜਤੀ ਹੋਵੇ। ਕੀ ਰਿਕਾਰਡ ਸੀ ਬਾਈ ਝੋਟੀ ਦਾ ਮੜਿਆ? ਰਿਕਾਰਡ ਉਹਨਾਂ ਬਾਈ ਜੀ, ਮੈਂ ਉਹ ਦਾਨਿਆਂ ਨੂੰ ਖਰੀਦੀ ਸੀ ਹਰਜਿੰਦਰ ਸਰਪੰਚ ਸਮਾਗ ਤੋਂ, 1,90,000 ਦੀ ਉਹ ਮਸੱਜਰ ਲਿਆ ਸੀ। ਠੀਕ ਹੈ। ਉਹ ਮੇਰੇ ਕੋਲ 13-14 ਕਿਲੋ ਤੇ ਰਹੀ ਹੈ। ਜੱਗੇ ਨੇ ਬੜੇ ਫੋਨ ਵੀ ਮੈਨੂੰ ਕਰਨੇ, ਬਾਈ ਆਪਾਂ ਵੀ ਤੁਹਾਡੇ ਚੈਨਲ ਤੇ ਝੋਟੀ ਚਵਾਈਏ। ਟੈਂਕ ਦੀ ਧੀ ਹੈ ਮੇਰੇ ਖਿਆਲ ਚ। ਟੈਂਕ ਦੀ ਧੀ ਸੀ, ਹਾਂ। ਠੀਕ ਹੈ। ਤੇ ਪਰ ਉਹ ਸਵਾਬ ਨਹੀਂ ਇਹੋ ਜਿਹਾ ਬਣਿਆ ਵੀ ਆਪਾਂ ਚਵਾਈ ਹੋ ਜੇ। ਤੇ ਫਿਰ ਮੈਂ ਸੋਚਿਆ, ਮੈਂ ਕਿਹਾ ਵੀ ਇਦੂ ਬਾਅਦ ਵਧੀਆ ਕੀ ਗੱਲ ਹੋ ਸਕਦੀ, ਉਹਦੇ ਕੋਲ ਮਾਲੀ ਵੀ ਟੈਂਕ ਹੈਗਾ ਤੇ ਆਪਾਂ ਝੋਟੀ ਵੀ ਉਹਨੂੰ ਕਿਉਂ ਨਾ ਟੈਂਕ ਦੀ ਦਈਏ। ਤੇ ਜਿਹੜਾ ਸੁਨਮ ਵਾਲਾ ਦਾ ਝੋਟਾ ਪੋਰਸ ਹੈਗਾ ਫਕੀਰਿਆਂ ਚ ਫਸਟ ਲੱਗਿਆ ਸੀ, ਉਹ ਤੋਂ ਗੱਬਣਾ 5-6 ਮਹੀਨੇ ਦੀ 5-6 ਮਹੀਨੇ ਦੀ ਗੱਬਣਾ ਹੈ। ਮੇਰੇ ਖਿਆਲ ਚ ਆਪਾਂ ਉਹਨੂੰ ਵੀਰ ਨੂੰ ਕੇਰਾਂ ਗਿਫਟ ਹੀ ਆਪਦੇ ਵੱਲੋਂ ਕਰਤੀ ਵੀ ਤੂੰ ਸੰਭਾਲ ਲਾ ਉਹਨੂੰ, ਬਹੁਤ ਵੱਡੀ ਗੱਲ ਆ ਬਾਈ, ਇਹ ਨਵੀਂ ਐਗਜ਼ਾਮਪਲ ਆ, ਉਦਾਹਰਨ ਆ ਤੇਰੇ ਵੱਲੋਂ। ਅੱਛਾ ਮਨਜੀਤ ਬਾਈ, ਆਪਾਂ ਜਿਹੜਾ ਝੋਟਾ ਹੁਣ ਲਿਆਂਦਾ, ਹਾਂਜੀ ਬਾਈ, ਇਹਦਾ ਨਾਮ ਕੀ ਰੱਖਿਆ? ਖੁਦਾ ਬਖਸ਼ ਰੱਖਿਆ ਜੀ। ਖੁਦਾ ਬਖਸ਼, ਕਿਉਂਕਿ ਅਲ ਬਖਸ਼ ਮੇਰੇ ਕੋਲ ਪਹਿਲਾਂ ਸੀ। ਠੀਕ ਹੈ। ਇਹਦਾ ਫਿਰ ਖੁਦਾ ਬਖਸ਼ ਰੱਖਤਾ ਜੀ। ਠੀਕ ਹੈ। ਇਹ ਮੇਰੇ ਖਿਆਲ 'ਚ ਪਾਕਿਸਤਾਨੀ ਵੀਰਾਂ ਨੂੰ ਵੀ ਪਸੰਦ ਆਊ, ਕਿਉਂਕਿ ਨੀਲੀ ਰਾਹ ਵੀ ਉਹਨਾਂ ਨਾਲ ਹੀ ਜੁੜਦੀ ਹੈ। ਬਿਲਕੁਲ। ਅਤੇ ਨਾਮ ਵੀ ਆਪਾਂ ਝੋਟਿਆਂ ਦੇ ਉਹਨਾਂ ਦੇ ਨਾਲ ਸੰਬੰਧਿਤ ਉੱਦਾਂ ਦੇ ਨਾਮ ਦੇਣੇ ਸ਼ੁਰੂ ਕਰਦੇ ਹਾਂ। ਬਿਲਕੁਲ ਜੀ। ਠੀਕ ਹੈ। ਅੱਛਾ, ਖੁਦਾ ਬਖਸ਼ ਨਾਮ ਰੱਖਿਆ ਅਤੇ ਸੀਮਨ ਸਟਰਾਏ ਦੇ ਹੋ ਗਏ ਤਿਆਰ? ਸੀਮਨ ਸਟਰਾ ਹੋ ਗਏ ਜੀ। ਇਹਦੀ ਡਿਟੇਲ ਆਪਾਂ ਮੇਰੇ ਖਿਆਲ 'ਚ ਉਹਨਾਂ ਤੋਂ ਹੀ ਪੁੱਛ ਲਈਏ ਜਿਨ੍ਹਾਂ ਕੋਲੋਂ ਝੋਟਾ ਇਹ ਗਿਆ ਸੀ, ਹੈ ਨਾ? ਡਿਟੇਲ ਬਾਈ ਗਰਜੰਟੀ ਦੱਸ ਸਕਦਾ। ਠੀਕ ਹੈ, ਆਈ ਬਾਈ ਸਾਹਮਣੇ ਆ ਜਾ ਵੀ ਤੂੰ। ਗਰਜੰਟ ਬਾਈ ਸਤਿ ਸ਼੍ਰੀ ਅਕਾਲ। ਵੀਰ ਸਤਿ ਸ਼੍ਰੀ ਅਕਾਲ। ਨਾਮ ਦੱਸ ਦੀ ਬਾਈ? ਪ੍ਰਭਦੀਪ। ਪ੍ਰਭਦੀਪ ਵੀ ਸੁਣ ਵਾਲੀ ਬਸਤੀ ਤੋਂ, ਵੀਰ ਗਰਜੰਟ ਦਾ ਬ੍ਰਦਰ ਹੀ ਹੈ ਨਾ। ਗਰਜੰਟ ਬਾਈ, ਬਾਈ ਮਨਜੀਤ ਨੇ ਇੱਕ ਝੋਟਾ ਲਿਆਂਦਾ, ਇਹਦੀ ਡਿਟੇਲ ਪੁੱਛਣੀ ਹੈ। ਕਿਹੜੇ ਮਾਲੀ ਦਾ ਇਹ ਪੁੱਤ ਹੈ ਅਤੇ ਕਿਹੜੀ ਮੱਝ ਦਾ ਬੱਚਾ? ਇਹ ਬਾਈ ਆਪਣਾ ਸਾਨ ਬੱਚਾ ਹੈਗਾ ਕਿ ਰੋੜਾਂ ਦੇ ਸਾਂਹ ਦਾ ਸੀ। ਠੀਕ ਹੈ। ਬੜਾ ਜ਼ਿਆਦਾ ਰਿਕਾਰਡਾ ਸੀ ਉਹ ਵੀ ਸਾਨ ਉਸ ਟਾਈਮ 'ਤੇ। ਠੀਕ ਹੈ। ਬੜੀ ਕਾਫੀ ਪੁਰਾਣੀ ਗੱਲ ਹੈ। ਅਤੇ ਮੱਝ ਆਪਣੇ ਭੈਣਾਂ ਦੇ ਹੁੰਦੀਆਂ ਘਰੇ, ਅਤੇ ਮੱਝ ਐਕਸਪਾਇਰ ਹੋ ਗਈ ਸੀ। ਠੀਕ ਹੈ। ਕਿੰਨੇ ਕੁ ਦੁੱਧ ਵਾਲੀ ਮੱਝ ਸੀ ਉਹ? ਮੱਝ ਉਹ ਆਪਣੇ ਕੋਲ ਮੰਨ ਲਓ ਕਿ ਉਸ ਟਾਈਮ 'ਤੇ ਉਹ ਕੋਈ ਸਿਸਟਮ ਨਹੀਂ ਹੁੰਦੇ ਸੀ, ਹੈ ਨਾ, ਆਪਣੇ ਕੋਲ। ਅਤੇ ਉਦੋਂ ਉਸ ਟਾਈਮ 'ਤੇ ਉਹ ਮੱਝ 20-22 ਕਿਲੋ ਦੁੱਧ ਦਿੰਦੀ ਰਹੀ ਆ। ਠੀਕ ਹੈ। 20-22 ਕਿਲੋ ਸੇਵਾ 'ਤੇ? ਨੋਰਮਲ ਸੇਵਾ 'ਤੇ। ਸੇਵਾ ਦਾ ਮੇਰੇ ਖਿਆਲ 'ਚ ਹੁਣ ਵੀ ਜਿਹੜੀਆਂ ਘਰੇ ਮੱਝਾਂ ਗਰਜੈਂਟ ਨੋਰਮਲ ਹੀ ਕਰਦੇ ਉਹਨਾਂ ਦੀ ਦੁੱਧ ਦੇ ਕਰਦੇ ਆ। ਅਤੇ ਜਿਹੜੀ ਆਪਣੇ ਚੈਨਲ 'ਤੇ ਚਵਾਈ ਹੋਈ ਸੀ ਝੋਟੀ ਦੀ, ਠੀਕ ਹੈ, ਤੁਸੀਂ ਕੀਤੀ ਸੀ, ਉਹ ਤੇ ਇਹ ਸਾਨ ਇੱਕੋ ਮਾਂ ਚੋਂ ਭੈਣ ਭਰਾ ਨੇ ਸਕੇ। ਅੱਛਾ, ਮਾਂ ਵਾਲੇ ਪੱਖ ਤੋਂ ਦੋਨੇ ਭੈਣ ਭਰਾ? ਦੋਵੇਂ ਭੈਣ। ਜਿਹੜੀ ਤਰਨਾਟ ਦੀ ਮਾਂ ਹੈ ਉਹ ਮੱਝ ਦੀ ਗੱਲ ਕਰਦੇ ਆਪਾਂ? ਹਾਂਜੀ ਹਾਂਜੀ, ਉਹ ਮੱਝ ਤੇ ਇਹ ਦੋਵੇਂ ਭੈਣ ਭਰਾ ਹੈ। ਤੇ ਦੂਜਾ ਜਿਹੜੀ ਇੱਕ ਝੋਟੀ ਹੋਰ ਆ ਜਿਹੜੀ ਬਲਾਕ ਲੈਵਲ ਤੇ ਚਵਾਈ ਜਾਂਦੀ ਭੈਣ ਹੋਈ ਸੀ, ਉਹਨੇ ਉਦੋਂ ਆਪਣੇ ਕੋਲ ਦੂਜੇ ਸੂਏ ਕੀਤਾ ਸੀ 19 ਕਿਲੋ ਤੇ 900 ਗ੍ਰਾਮ ਦਾ। ਯਾਨੀ ਦੋ ਭੈਣਾਂ ਦਾ ਇਹਦੀਆਂ ਦਾ ਦੁੱਧ ਆਪਾਂ ਤਲਵਾਤਾ ਹੈ? ਤਲਵਾਤਾ ਹੈ। ਠੀਕ ਹੈ। ਅੱਛਾ, ਜੇ ਆਪਾਂ ਇਸ ਝੋਟੇ ਦੀ ਧੀ ਦੀ ਗੱਲ ਕਿਸੇ ਦੀ ਕਰਨੀ ਹੋਵੇ ਤਾਂ ਕੋਈ ਧਿਆਨ 'ਚ ਆਉਂਦੀ ਹੋਵੇ? ਧੀਆਂ ਇਹਦੇ ਕੋਲ ਬਾਈ ਜੀ ਐਂ ਕਿ ਮੰਨ ਲਓ ਕਿ ਗੁਜਰਾਂ ਕੋਲ ਘੱਟੋ ਘੱਟ ਵੀ ਕੋਈ 50-60 ਝੋਟੀਆਂ ਸਾਂ ਦੀਆਂ। ਠੀਕ ਹੈ। ਅਤੇ ਉਹਨਾਂ ਦੇ ਕਹਿਣ ਮੁਤਾਬਕ ਕਿ ਉਹ ਦੱਸਦੇ ਨੇ ਕਿ ਸਾਡੇ ਕੋਲ ਜਿਹੜੀਆਂ 5 ਕਿਲੋ ਵਾਲੀਆਂ ਮੱਝਾਂ ਸੀ ਉਹਦੇ ਤੋਂ ਗਾਂ ਨੇ ਕੋਈ 10-15 ਕਿਲੋ ਵਾਲੀਆਂ ਬੱਚੇ ਝੋਟੀਆਂ ਪੈਦਾ ਕੀਤੀਆਂ। ਠੀਕ ਹੈ। ਯਾਨੀ ਰਿਜ਼ਲਟ ਇਹਨੇ ਪਲੱਸ 'ਚ ਦਿੱਤਾ ਗੁਜਰਾਂ ਕੋਲ ਦਿੱਤਾ। ਤੇ ਇੱਕ ਜਿਹੜੀ ਬਾਰੇ ਕੀ ਝੋਟੀ ਖੜੀ ਆ ਇਹਦੇ, ਉਹ ਪਾਈਆਂ ਆਪਣੇ ਕੋਲ ਮੱਝਾਂ ਉਦੋਂ ਮਲਵਾਈਆਂ 3 ਇਹਨੇ ਤੋਂ, ਤੇ 2 ਕੱਟੇ ਆ ਗਏ ਸੀ ਤੇ 1 ਕੱਟੀ ਆਈ ਸੀ। ਠੀਕ ਹੈ। ਉਹ ਜਿਹੜੀ ਝੋਟੀ ਆ ਤੇ ਉਹਨਾਂ ਦੇ ਉਹ ਦਾਦੇ ਵੇਲੇ ਕੀ ਕਹਿੰਦੇ ਕਿ ਸਾਡੇ ਕੋਲ ਹੁਣ 3ਜਾ ਸੂਆ ਸੂਪੀ ਆ। ਤੇ ਉਹ ਝੋਟੀ ਕਮ ਸੇ ਕਮ ਜਦੋਂ ਸੁਣਦੀ ਆ ਤੇ ਹਰ ਵਾਰੀ 20-21-22 ਦੀ ਉਹਦੀ ਐਵਰੇਜ ਆ। ਠੀਕ ਹੈ। ਇਸ ਟਾਈਮ ਹੋ ਸਕਦਾ ਕਿ ਆਪਾਂ ਥੋੜੇ ਦਿਨਾਂ ਕੋਈ ਪੇਸ਼ ਵੀ ਕਰੀਏ ਆਪਣੇ ਚੈਨਲ ਤੇ। ਠੀਕ ਹੈ। ਕਿ ਸੁਣ ਵਾਲੀ ਆ ਤੇ ਚਲੋ ਕੋਈ ਗਾਂ ਮਹਾਰਾਜ ਸੁੱਖ ਰੱਖੇ ਤੇ ਆਪਾਂ ਗੁਰਜੰਟ ਬਾਈ, ਇੱਕ ਗੱਲ ਹੋਰ ਤੇਰੇ ਤੋਂ ਪੁੱਛਣੀ ਹੈ। ਜਿਵੇਂ ਹੁਣ ਤਾਂ ਮਨਜੀਤ ਬਾਈ ਨੇ ਇਹਦਾ ਨਾਮ ਖੁਦਾ ਬਖਸ਼ ਰੱਖਤਾ, ਤੁਹਾਡੇ ਕੋਲੋਂ ਜਿਹੜੇ ਝੋਟੇ ਗਏ ਆ, ਕੋਈ ਲੰਡਾ ਸੀ ਤੇ ਕੋਈ ਕੰਡੇ ਵਾਲਾ ਸੀ, ਇਹਦਾ ਨਾਮ ਕੀ ਸੀਗਾ ਉਦੋਂ? ਝੋਟੇ ਜ਼ਿਆਦਾ ਸੋਹਣੇ ਨਿਕਲੇ ਵੀ ਤੁਸੀਂ ਨਾਮ ਇੰਨੇ ਸੋਚ ਹੀ ਨੀ ਸਕੇ, ਕੀ ਚੱਕਰ ਬਣਿਆ ਨਾਮ ਰੱਖੀ ਨੀ? ਕਦੇ ਨਾ ਇੱਧਰ ਨੂੰ ਰੁਝਾਨ ਹੀ ਨੀ ਗਿਆ। ਅੱਛਾ, ਇਸ ਚੀਜ਼ ਨੂੰ ਨਾ ਕਦੇ ਇੱਧਰ ਨਾਮ ਪੱਖ ਨੂੰ ਰੁਝਾਨ ਹੀ ਨੀ ਗਿਆ ਉਦੋਂ। ਠੀਕ ਹੈ। ਮਤਲਬ ਝੋਟੇ ਤਾਂ ਕਾਫੀ ਸੀ, ਪਰ ਉਹ ਜਦੋਂ ਕਹਿੰਦੇ ਨਾ ਕੋਈ ਗੱਲ, ਉਹ ਕਿਸੇ ਦੀ ਪੁਛਲ ਟੁੱਟ ਗਈ ਉਹਦੀ, ਆ ਕੇ ਕੰਡੇ ਕੰਡਾ ਭੱਜ ਗਿਆ, ਇਹਦੇ ਪੈਰ 3 ਚਿੱਟੇ ਆ ਗਏ, ਉਵੇਂ ਨਾ ਰੱਖਦੇ ਬਸ, ਉਵੇਂ ਜਿਹੜੇ ਇਹਨਾਂ ਦੇ ਨਾਮ ਜਿਹੜੇ ਉਹ ਰੱਖਦੇ, ਹੈ ਨਾ। ਹਾਂਜੀ ਹਾਂਜੀ। ਅੱਛਾ, ਇੱਕ ਕੁਐਸਚਨ ਹੋਰ ਤੇਰੇ ਤੋਂ ਪੁੱਛਣਾ, ਕਿਉਂਕਿ ਤੇਰੇ ਕੋਲੋਂ ਇਹ ਝੋਟਾ ਆਇਆ, ਤੇਰੇ ਘਰੇ ਜੰਮਿਆ ਪਲਿਆ ਸੀ, ਹਾਂਜੀ, ਇਹਦੀ ਬਲੱਡ ਲਾਈਨ ਦੂਜੇ ਝੋਟਿਆਂ ਨਾਲ ਰਲਦੀ ਹੈ ਕਿਸੇ ਪੱਖ ਤੋਂ ਜਾਂ ਇਹ ਵੱਖਰਾ? ਨਹੀਂ ਬਈ, ਇਹ ਨਾ ਬਿਲਕੁਲ ਸਾਰੀਆਂ ਬਲੱਡ ਲਾਈਨਾਂ ਨਾਲ ਵੱਖਰਾ। ਠੀਕ ਹੈ।
ਜਿਹੜੀ ਮੰਨ ਲਓ ਇਹਦੀ ਮਾਂ ਸੀ ਉਹ ਆਪਣੇ ਘਰ ਦੀ ਬਲੱਡ ਲਾਈਨ ਸੀ ਉਹ ਵੱਖਰੀ ਸੀ ਤੇ ਜਿਹੜੇ ਇਹਦਾ ਪਿਓ ਸੀ ਉਹ ਸੀ ਰੋੜਾਂ ਲਾਈਨ ਚੋਂ ਠੀਕ ਹੈ ਮਤਲਬ ਕਿ ਨਾ ਉਹਦਾ ਇਹ ਅੰਕਲ ਪੱਪੂ ਸੰਧੂ ਵਾਲੀ ਲਾਈਨ ਨਾਲ ਕੋਈ ਤਾਲੁਕ ਸੀ ਤੇ ਨਾ ਹੀ ਉਹਦਾ ਕੋਈ ਪਾਰ ਦੀ ਲਾਈਨ ਨਾਲ ਤਾਲੁਕ ਸੀ ਠੀਕ ਹੈ ਯਾਨੀ ਉਹ ਆਪਣੀ ਕਹਿ ਸਕਦੇ ਆ ਪਿਓਰ ਪੰਜਾਬ ਦੀ ਨੀਲੀ ਰਾਵੀ ਬਰੀਡ ਸੀ ਨੀਲੀ ਰਾਵੀ ਦੀ ਬਰੀਡ ਸੀ ਠੀਕ ਹੈ ਤੇ ਉਸ ਟਾਈਮ ਤੇ ਚਲੋ ਆਪਣੇ ਕਾਫੀ ਭਰਾ ਹੋਏ ਸਨ ਦੇ ਮਗਰ ਸਨ ਤੇ ਬਸ ਜਿਵੇਂ ਉਹ ਸਿਆਣਿਆਂ ਕਿਹਾ ਕਿ ਸਾਨੂੰ ਖੁਦਾ ਨਾ ਬਖਸ਼ ਨਾ ਰੱਖਿਆ ਤੇ ਖੁਦਾ ਨੇ ਬਖਸ਼ਤਾ ਸਹੀ ਹੈ ਉਹ ਬਸ ਠੀਕ ਹੈ ਅੱਛਾ ਮਨਜੀਤ ਬਾਈ ਰਿਕਾਰਡ ਆਪਾਂ ਵਧੀਆ ਕੀਤਾ ਵੀ ਆਪਾਂ ਗਰਜਾਂਡ ਤੋਂ ਹੀ ਪੁੱਛ ਲਿਆ ਕਿਉਂਕਿ ਇਹਦੇ ਘਰੇ ਹੀ ਜੰਮਿਆ ਪਲਿਆ ਸੀ ਝੋਟਾ ਸਟਰਾ ਜਿਹੜੇ ਹੁਣ ਤਿਆਰ ਕੀਤੇ ਆ ਕੋਈ ਵੀ ਜੇ ਕੋਈ ਫਾਰਮਰ ਲਿਜਾਣਾ ਚਾਹਵੇ ਕਿਸੇ ਨੂੰ ਇੱਕ ਚਾਹੀਦੇ ਹੁੰਦੇ ਕਿਸੇ ਨੂੰ ਦੋ ਤੇ ਮਤਲਬ ਇੱਦਾਂ ਲਿਜਾ ਸਕਦਾ ਕੋਈ ਹਾਂਜੀ ਲਿਜਾ ਸਕਦਾ ਇਸ ਟਾਈਮ ਰੈਡੀ ਹੈ ਆਪਣੇ ਕੋਲ ਅੱਛਾ ਇਹ ਆਪਾਂ ਉਹ ਸਟਰਾ ਹੀ ਦੇਵਾਂਗੇ ਜਾਂ ਡਾਇਰੈਕਟ ਕ੍ਰੋਸ ਲਈ ਵੀ ਆਪਾਂ ਛੱਡ ਸਕਦੇ ਸਟਰਾ ਹੀ ਦੇਵਾਂਗੇ ਫਿਰ ਸੀਮਨ ਲਾਈਨ 'ਚ ਬੜੀ ਦਿੱਕਤ ਆਉਂਦੀ ਆ ਫਿਰ ਟੈਸਟ ਕਰਾਉਣੇ ਪੈਂਦੇ ਆ ਸਹੀ ਹੈ ਹਾਂ ਕਈ ਕੁਛ ਕਰਾਉਣਾ ਪੈਂਦਾ ਠੀਕ ਹੈ ਜਾਣੀ ਇਹ ਸੋਚ ਕੇ ਆਪਾਂ ਮਤਲਬ ਸੀਮਨ ਸਟਰਾ ਕੋਈ ਲਿਜਾਣੇ ਚਾਹੇ ਤਾਂ ਮੋਸਟ ਵੈਲਕਮ ਹੈ ਨਾ ਠੀਕ ਹੈ ਦੋਸਤੋ ਤੁਹਾਨੂੰ ਕੁਝ ਡਾਕਟਰ ਵੀਰ ਵੀ ਇੱਥੇ ਆਏ ਉਹਨਾਂ ਨਾਲ ਵੀ ਮਿਲਾਉਣਾ ਜਿਹੜੀ ਗੱਲ ਗਰਜੰਟ ਬਾਈ ਨੇ ਕੀਤੀ ਸੀ ਜਿਵੇਂ ਮੈਂ ਕਿਹਾ ਸੀਗਾ ਵੀ ਨਾਮ ਇਹਨਾਂ ਦੇ ਝੋਟਿਆਂ ਦੇ ਬਾਈ ਦੀ ਹੋਰੀ ਵੱਖਰੇ ਹੀ ਰੱਖਦੇ ਰਹੇ ਆ ਨੈਚੁਰਲੀ ਬਣਦੇ ਸੀਗੇ ਨਾਮ ਜਿਹੜਾ ਉਹ ਕੋਈ ਸੋਚ ਕੇ ਨਹੀਂ ਰੱਖੇ ਜਾਂਦੇ ਹਾਲਾਂਕਿ ਇਸ ਟਾਈਮ ਇਹਦਾ ਨਾਮ ਖੁਦਾ ਬਖਸ਼ ਹੈ ਅਤੇ ਵੀਰ ਦੱਸਦਾ ਵੀ ਇਹ ਖੁਦਾ ਨਹੀਂ ਬਖਸ਼ਿਆ ਤਾਂ ਹੀ ਇਹ ਵਾਪਸ ਵੀਰ ਕੋਲ ਆ ਗਿਆ ਇਹਦੇ ਸਟਰਾ ਤਿਆਰ ਹੋ ਗਏ ਅਤੇ ਨਹੀਂ ਜਿਹੜਾ ਗੁੱਜਰ ਵੀਰਾਂ ਕੋਲੋਂ ਕਿਸੇ ਝੋਟੇ ਨੂੰ ਵਾਪਸ ਲੈਣਾ ਅਤੇ ਜਾਂ ਉਹਦੇ ਸਟਰਾ ਤਿਆਰ ਕਰਨੇ ਇਹ ਇੱਕ ਔਖਾ ਜਿਹੜਾ ਔਖਾ ਕੰਮ ਦਿਸਦਾ ਸੋ ਜਿਹੜਾ ਤਿੰਨ ਪੈਰਾਂ ਵਾਲੀ ਗੱਲ ਕੀਤੀ ਦੋਸਤੋ ਇਹਦੇ ਪਿਛਲੇ ਦੋਨੇ ਪੈਰ ਤੁਹਾਨੂੰ ਦਿਸਣਗੇ ਵਾਈਟ ਆ ਜਿਵੇਂ ਗੁਲਾਬੀ ਪਿੰਕ ਸਕਿਨ ਹੈ ਉਹ ਤੁਸੀਂ ਇੱਥੋਂ ਦੇਖੋਗੇ ਤੁਹਾਨੂੰ ਗੁਲਾਬੀ ਰੰਗ ਦਿਸੂਗਾ ਇਵੇਂ ਹੀ ਅਗਲੇ ਇੱਕ ਪੈਰ ਦੇ ਵਿੱਚੋਂ ਵੀ ਦੂਜਾ ਪੈਰ ਇਹਦਾ ਬਲੈਕ ਹੈ ਜਿਹੜਾ ਤੀਜਾ ਪੈਰ ਤਾਂ ਇਹਨੂੰ ਤਿੰਨ ਪੈਰਾਂ ਵਾਲਾ ਕਿਹਾ ਜਾਂਦਾ ਹਾਲਾਂਕਿ ਬਿਲਕੁਲ ਤੰਦਰੁਸਤ ਆ ਕਰਮ ਵਾਲਾ ਅਤੇ ਚਾਰੀਆਂ ਲੱਤਾਂ ਇਹਦੀਆਂ ਬਿਲਕੁਲ ਸਹੀ ਹੈ ਵੈਸੇ ਨਾਮ ਇਹਦਾ ਇਸ ਕਰਕੇ ਰੱਖਤਾ ਟੇਢਾ ਕੱਟ ਤੁਸੀਂ ਦੇਖ ਲਓ ਭਾਵੇਂ ਉਮਰ ਇਹਦੀ ਵੀ ਕਾਫੀ ਹੋ ਚੱਲੀ ਹੈ ਪਰ ਸਿੰਗਾਂ ਦੀ ਸ਼ੇਪ ਹਜੇ ਵੀ ਬਹੁਤ ਸੁਨੱਖੀ ਪਈ ਹੈ ਢਾਂਚਾ ਜਿਹੜਾ ਉਹ ਵੀ ਦੇਖ ਲਓ ਅਤੇ ਜਿਹੜੀ ਮੈਂ ਗੱਲ ਕੀਤੀ ਸੀ ਵੀ ਜਿਹੜਾ ਲਿੱਸਾ ਪਸ਼ੂ ਹੁੰਦਾ ਨਾ ਉਹਦੇ ਕਰੈਕਟਰ ਸਹੀ ਸਾਹਮਣੇ ਆਉਂਦੇ ਆ ਜਿਹੜਾ ਰਾਜੀ ਪਸ਼ੂ ਹੈ ਉਹ ਆਪਦੇ ਔਗਣ ਵੀ ਲੁਕੋ ਜਾਂਦਾ ਕਿਉਂਕਿ ਰਾਜੀ ਹਰੇਕ ਨੂੰ ਸੋਹਣਾ ਲੱਗਣਾ ਹੁੰਦਾ ਪਰ ਜਿਹੜੇ ਪਾਰਖੂ ਆ ਉਹਨੂੰ ਇਸ ਜਿਹੜੀ ਫਿੱਟ ਬਾਡੀ ਦੇ ਵਿੱਚੋਂ ਇਹਦੇ ਗੁਣ ਨਜ਼ਰ ਆਉਣਗੇ ਢਿੱਲਾਪਣ ਦੋਸਤੋ ਜਿਹੜਾ ਨੀਲੀ ਰਾਵੀ ਦੀ ਬਾਡੀ 'ਚ ਹੋਣਾ ਚਾਹੀਦਾ ਉਹ ਤੁਸੀਂ ਇਸ ਝੋਟੇ 'ਚ ਪ੍ਰੋਪਰ ਦੇਖ ਰਹੇ ਹੋ ਅੰਗਾਂ ਪੈਰਾਂ ਦੀ ਬਣਤਰ ਜਿਹੜੀ ਉਹ ਵੀ ਬਿਲਕੁਲ ਸਾਫ਼ ਸੁਥਰੀ ਹੈ ਸ਼ੁੱਧ ਹੈ ਦੇਖ ਸਕਦੇ ਹਾਂ ਤੁਸੀਂ ਚੰਗੇ ਕੱਦ ਕਾਠ ਦਾ ਅਤੇ ਉੱਤੋਂ ਜਿਹੜੇ ਪਿੱਠ ਪੁੜੇ ਦੀ ਬਣਾਵਟ ਆ ਉਹ ਜਿੰਨੀਆਂ ਤੁਸੀਂ ਸੁਣਨ ਵਾਲੀ ਬਸਤੀ ਦੇ ਵਿੱਚੋਂ ਮੱਝਾਂ ਦੇਖੋਗੇ ਉਹਨਾਂ ਨਾਲ ਇਹਦੀ ਜਿਹੜੀ ਪਿੱਠ ਹੈ ਉਹ ਬਿਲਕੁਲ ਮੈਚ ਕਰਦੀ ਹੈ ਸਾਈਡ ਤੋਂ ਵੀ ਦਿਖਾਊਂਗਾ ਹਾਲਾਂਕਿ ਤੁਰਦੇ ਦੇ ਸ਼ੋਟ ਜਿਹੜੇ ਉਹ ਮੈਂ ਲੈ ਲਏ ਉਹ ਵੀਡੀਓ ਦੇ ਵਿੱਚ ਮੈਂ ਲਾ ਦੇਣੇ ਆ ਤੁਸੀਂ ਤੁਰਦਾ ਇਹ ਝੋਟਾ ਦੇਖਦੇ ਰਹੋਗੇ ਪਰ ਇੱਕ ਵਾਰ ਤੁਸੀਂ ਇੱਥੇ ਖੜ੍ਹੇ ਝੋਟੇ ਨੂੰ ਜ਼ਰੂਰ ਦੇਖੋ ਆਓ ਮਿਲਾਉਣੇ ਆ ਕੁਛ ਡਾਕਟਰ ਵੀਰ ਜਿਹੜੇ ਪਹੁੰਚੇ ਆ ਏ ਆਈ ਦੀ ਪ੍ਰੈਕਟਿਸ ਕਰਨ ਵਾਲੇ ਉਹਨਾਂ ਨਾਲ ਵੀ ਵੀਰ ਸਤਿ ਸ਼੍ਰੀ ਅਕਾਲ ਨਾਮ ਆਪਣਾ ਦੱਸੀ ਬਾਈ ਵੀਰ ਮੇਰਾ ਨਾਮ ਸੰਦੀਪ ਸਿੰਘ ਹੈ ਜੀ ਠੀਕ ਹੈ ਵੀਰ ਆਪਣਾ ਨਾਮ ਮੇਰਾ ਨਾਮ ਲਵਪ੍ਰੀਤ ਸਿੰਘ ਹੈ ਠੀਕ ਹੈ ਮੇਰੇ ਖਿਆਲ 'ਚ ਦੋਨੇ ਹੀ ਬਾਈ ਆਪਾਂ ਫਿਰੋਜ਼ਪੁਰ ਜ਼ਿਲ੍ਹੇ ਨਾਲ ਸੰਬੰਧਿਤ ਹੈ ਹੈ ਨਾ ਹਾਂਜੀ ਠੀਕ ਹੈ ਅੱਛਾ ਨੀਲੀ ਰਾਵੀ ਨਸਲ ਜਿਹੜੀ ਉਹ ਪੰਜਾਬ 'ਚ ਗੱਲ ਕਰਦੇ ਹਾਂ ਤਾਂ 75% ਜਿਹੜੀ ਉਹ ਫਿਰੋਜ਼ਪੁਰ ਜ਼ਿਲ੍ਹੇ ਨਾਲ ਹੀ ਸੰਬੰਧਿਤ ਹੈ ਹਾਂਜੀ ਕਿੰਨੀ ਕੁ ਡਿਮਾਂਡ ਹੁਣ ਵੀਰ ਕਰਦੇ ਆ ਪਿੰਡਾਂ ਦੇ ਵਿੱਚ ਜਿਹੜੇ ਨੀਲੀ ਰਾਵੀ ਨੂੰ ਪਸੰਦ ਕਰਦੇ ਆ ਤੁਹਾਡੇ ਤੋਂ ਸੀਮਨ ਦੀ ਬਹੁਤ ਜ਼ਿਆਦਾ ਡਿਮਾਂਡ ਕਰਦੇ ਜੀ ਮਤਲਬ ਜੀ ਤਾਂ ਜਿਵੇਂ ਆਪਾਂ ਕਹਿ ਲਈਏ ਜੀ ਅੱਜ ਕੱਲ੍ਹ ਲੋਕਾਂ ਨੂੰ ਪਤਾ ਹੀ ਲੱਗਦਾ ਪਿਆ ਜਿਵੇਂ ਕਹਿ ਦਈਏ ਵੀ ਯੂਟਿਊਬ ਵਗੈਰਾ ਤੇ ਜਾਂ ਫੇਸਬੁੱਕ ਵਗੈਰਾ ਤੇ ਜਦੋਂ ਵਹਿੰਦੇ ਆ ਤੇ ਬਹੁਤ ਜ਼ਿਆਦਾ ਡਿਮਾਂਡ ਕਰਦੇ ਆ ਜੀ ਠੀਕ ਹੈ ਹਾਂਜੀ ਅੱਛਾ ਵੀਰ ਲਵਪ੍ਰੀਤ ਬਾਈ ਤੇਰੇ ਏਰੀਏ ਦੇ ਵਿੱਚ ਪਹਿਲਾਂ ਧਿਆਨ ਲੋਕਾਂ ਦਾ ਕੁਛ ਘਟਿਆ ਸੀ ਨੀਲੀ ਰਾਵੀ ਵੱਲ ਜਿਹੜਾ ਇਹ ਨਸਲ ਜਿਹੜੀ ਥੋੜ੍ਹੀ ਪਿੱਛੇ ਗਈ ਹਾਲਾਂਕਿ ਘਰ ਘਰ ਮੱਝਾਂ ਫਿਰੋਜ਼ਪੁਰ ਜ਼ਿਲ੍ਹੇ 'ਚ ਨੀਲੀ ਦੀਆਂ ਹੀ ਹੁੰਦੀਆਂ ਸੀ ਹਾਂਜੀ ਹਾਂਜੀ ਹੁਣ ਮਤਲਬ ਅੱਗੇ ਇੰਪਰੂਵਮੈਂਟ ਹੋਣ ਦੀ ਸੰਭਾਵਨਾ ਹੈ ਬਹੁਤ ਜ਼ਿਆਦਾ ਜੀ ਠੀਕ ਹੈ ਅੱਛਾ ਇੱਕ ਝੋਟਾ ਨਵਾਂ ਜਿਹੜਾ ਇੰਟਰੋਡਿਊਸ ਕਰ ਰਹੇ ਹਾਂ ਆਪਾਂ ਖੁਦਾ ਬਖਸ਼ ਨਾਮ ਰੱਖਿਆ ਇਹਦੀ ਕਿੱਦਾਂ ਦੀ ਡਿਮਾਂਡ ਤੁਹਾਡੇ ਹਿਸਾਬ 'ਚ ਰਹਿ ਸਕਦੀ ਹੈ ਅਤੇ ਸਟਰਾ ਆਪਣੇ ਕੋਲ ਮਿਲਣੇ ਸ਼ੁਰੂ ਹੋ ਗਏ ਹਾਂਜੀ ਸਟਰਾ ਆਪਣੇ ਕੋਲ ਆ ਗਏ ਠੀਕ ਹੈ ਹਾਂਜੀ ਅੱਛਾ ਉਮੀਦ ਹੈ ਤਾਂ ਕਾਫੀ ਟਾਈਮ ਤੋਂ ਕਹਿ ਰਹੇ ਸੀ ਜੀ ਇਹਦੇ ਸਟਰਾ ਮੰਗਵਾਓ ਠੀਕ ਹੈ ਹਾਂਜੀ ਤੇ ਅੱਜ ਫਿਰ ਸਪੈਸ਼ਲ ਜੀ ਆਉਣਾ ਪਿਆ ਜੀ ਅੱਜ ਸਪੈਸ਼ਲ ਆਏ ਆ ਸਟਰਾ ਲੈ ਚੱਲੇ ਹੁਣ ਹਾਂਜੀ ਸਟਰਾ ਲੈ ਚੱਲੇ ਨੰਬਰ ਬੋਲਦੀ ਬਾਈ ਫਿਰ 95927 ਜੀ 62500 ਜੀ ਕਿਹੜੇ ਏਰੀਏ 'ਚ ਆਪਾਂ ਜ਼ਿਆਦਾ ਫੀਲਡ ਕਰਦੇ ਹਾਂ ਜ਼ਿਆਦਾ ਫਿਰੋਜ਼ਪੁਰ ਏਰੀਏ 'ਚ ਜੀ ਫਿਰੋਜ਼ਪੁਰ ਏਰੀਏ 'ਚੋਂ ਜੇ ਕੋਈ ਖੁਦਾ ਬਖਸ਼ ਦਾ ਸੀਮਨ ਲੈਣਾ ਚਾਹੇ ਲਵਾਉਣਾ ਚਾਹੇ ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ ਹਾਂਜੀ ਠੀਕ ਹੈ ਨਾਲ ਹੀ ਵੀਰ ਸੰਦੀਪ
ਸੰਦੀਪ ਭਾਈ ਆਪਾਂ ਕਿਹੜੇ ਏਰੀਆ 'ਚ ਪ੍ਰੈਕਟਿਸ ਕਰ ਰਹੇ ਹਾਂ? ਮੈਂ ਵੀ ਜੀ ਇੱਥੇ ਫਿਰੋਜ਼ਪੁਰ ਲੋਕਲ ਹੀ ਹੈ ਜੀ, ਜ਼ਿਲ੍ਹੇ ਦੇ ਫਿਰੋਜ਼ਪੁਰ ਦੇ ਵਿਚਾਲੇ ਵਿਚਾਲੇ ਵਾਲੀ ਬੈਲਟ। ਠੀਕ ਹੈ। ਅੱਛਾ, ਜਿੱਥੇ ਨੀਲੀ ਰਾਵੀ ਦੇਖਦੇ ਹਾਂ, ਕੋਸ਼ਿਸ਼ ਹੁੰਦੀ ਹੈ ਗਾਈਡ ਕਰਨ ਦੀ ਵੀ ਆਪਾਂ ਨੀਲੀ ਰਾਵੀ ਦਾ ਹੀ ਸੀਮਨ ਲਾਈਏ ਹੁਣ? ਬਿਲਕੁਲ ਜੀ ਬਿਲਕੁਲ, ਆਪਾਂ ਆਪਦੇ ਪੱਧਰ 'ਤੇ ਪੂਰਾ ਕੰਮ ਕਰੀਦਾ ਜੀ। ਠੀਕ ਹੈ। ਜਿੱਥੇ ਆਪਾਂ ਨੂੰ ਮਾੜੇ ਜਿਹੇ ਵੀ ਲੱਛਣ ਮਿਲ ਗਏ ਮੋਹਰਾਂ ਨੂੰ ਪਿੱਛੇ ਛੱਡ ਕੇ ਜੀ, ਕੋਸ਼ਿਸ਼ ਕਰੀਦੀ ਨੀਲੀ ਅੱਗੇ ਲੈ ਕੇ ਗਏ। ਠੀਕ ਹੈ, ਉੱਥੇ ਆਪਾਂ ਨੀਲੀ ਲਾਈਏ। ਠੀਕ ਹੈ। ਅੱਛਾ, ਖੁਦਾ ਬਖਸ਼ ਦਾ ਸੀਮਨ ਆਪਣੇ ਕੋਲ ਵੀ ਇਸ ਟਾਈਮ ਹੈ? ਹਾਂਜੀ ਜੀ, ਅੱਜ ਭਾਈ ਅੱਜ। ਠੀਕ ਹੈ, ਮੋਬਾਈਲ ਨੰਬਰ ਆਪਣਾ ਬੋਲ ਦਿਓ ਭਾਈ। 9925 ਜੀ 84362। ਠੀਕ ਹੈ। ਸੋ ਦੋਸਤੋ, ਇਹ ਦੋ ਵੀਰ ਜਿਹੜੇ ਫਿਰੋਜ਼ਪੁਰ ਜ਼ਿਲ੍ਹੇ ਨਾਲ ਸੰਬੰਧਿਤ ਹੈ ਅਤੇ AI ਦੀ ਪ੍ਰੈਕਟਿਸ ਕਰਦੇ ਹੈ। ਹਾਲਾਂਕਿ ਮੈਂ ਜ਼ਰੂਰ ਕੈਮਰਾ ਸਾਰਿਆਂ 'ਤੇ ਹੀ ਮਾਰ ਦਿੰਦਾ, ਕਿਉਂਕਿ ਇਹ ਇੱਕ ਨਵਾਂ ਸਿਸਟਮ ਕਹਿ ਲਓ ਜਾਂ ਪਸ਼ੂ ਪਾਲਣ ਦਾ ਕਰੇਜ ਹੈ ਵੀ ਜਿਹੜਾ ਜਦੋਂ ਕਿਸੇ ਝੋਟੇ ਦੀ ਵੀਡੀਓ ਬਣਾਉਣੀ ਉਦੋਂ ਬਹੁਤ ਸਾਰੇ ਵੀਰ ਆ ਜਾਂਦੇ ਹੈ। ਚੰਗੀ ਗੱਲ ਹੈ ਅਤੇ ਇਹ ਵੀ ਜ਼ਰੂਰੀ ਹੈ, ਕਿਉਂਕਿ ਆਪਸੀ ਸਾਂਝ ਬਣੀ ਰਹੂਗੀ ਤਾਂ ਜਿਹੜੀਆਂ ਵੱਖਰੀਆਂ ਵੱਖਰੀਆਂ ਬਲੱਡ ਲਾਈਨਾਂ ਉਹ ਇੱਕ ਦੂਜੇ ਨਾਲ ਸਾਂਝੀਆਂ ਕੀਤੀਆਂ ਜਾ ਸਕਦੀਆਂ ਹੁੰਦੀਆਂ। ਕਿਸੇ ਕੋਲ ਚੰਗੀ ਚੀਜ਼ ਹੈਗੀ ਉਹ ਤੋਂ ਲਈ ਜਾ ਸਕਦੀ ਹੈ, ਅਤੇ ਜੇ ਕਿਸੇ ਨੂੰ ਚਾਹੀਦੀ ਹੈ ਤਾਂ ਉਹਨੂੰ ਉਹ ਚੀਜ਼ ਦਿੱਤੀ ਵੀ ਜਾ ਸਕਦੀ ਹੈ। ਅਤੇ ਇੱਕ ਗੱਲ ਮੈਂ ਜਿਹੜੀ ਤੁਹਾਨੂੰ ਦੱਸੀ ਸੀ ਦੋਸਤੋ, ਵੀ ਮਨਜੀਤ ਬਾਈ ਨੇ ਇੱਕ ਵੱਡਾ ਕੰਮ ਇਹ ਕੀਤਾ ਵੀ ਇੱਕ ਵੀਰ ਦੀ ਮੱਝ ਨੁਕਸਾਨੀ ਗਈ ਤਾਂ ਉਹਦੇ ਉਸ ਮੱਝ ਪ੍ਰਤੀ ਪਿਆਰ ਨੂੰ ਦੇਖਦਿਆਂ ਆਪਦੇ ਕੋਲੋਂ ਇੱਕ ਝੋਟੀ ਦੀ ਝੋਟੀ ਵੀਰ ਕੋਲ ਉਸੇ ਰਾਤ ਭੇਜਦੀ ਤਾਂ ਕਿ ਉਹਦਾ ਦਿਲ ਨਾ ਟੁੱਟੇ। ਇਹ ਵੀ ਜ਼ਰੂਰੀ ਹੈ, ਕਿਉਂਕਿ ਆਪਾਂ ਬਹੁਤੀਆਂ ਗੱਲਾਂ ਕਰਦੇ ਹਾਂ ਵੀ ਸਰਕਾਰਾਂ ਜਿਹੜੀਆਂ ਉਹਨਾਂ ਤੋਂ ਪਾਸ ਨਹੀਂ ਰੱਖ ਸਕਦੇ ਤਾਂ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜ਼ਰੂਰ ਖੜਨਾ ਪੈਣਾ। ਸੋ ਇਹ ਤੁਹਾਨੂੰ ਝੋਟਾ ਖੁਦਾ ਬਖਸ਼ ਦਿਖਾਇਆ। ਇੱਕ ਝੋਟਾ ਹੋਰ ਵੀਰ ਕੋਲ ਇੱਥੇ ਖੜ੍ਹਾ, ਉਹਦੇ ਬਾਰੇ ਵੀ ਆਪਾਂ ਥੋੜ੍ਹੀ ਬਹੁਤ ਗੱਲਬਾਤ ਮਨਜੀਤ ਬਾਈ ਨਾਲ ਕਰਨੀ ਹੈ, ਉਹਦੇ ਬਾਰੇ ਵੀ ਪੁੱਛਦੇ ਹਾਂ ਡਿਟੇਲ। ਮਨਜੀਤ ਬਾਈ, ਇੱਕ ਝੋਟਾ ਹੋਰ ਆਪਣੇ ਕੋਲ ਇੱਧਰ ਖੜਾ। ਹਾਂਜੀ ਹਾਂਜੀ। ਅਲਬਖਸ਼ ਦੀ ਵੀਡੀਓ ਪਹਿਲਾਂ ਹੀ ਚੈਨਲ 'ਤੇ ਆਪਾਂ ਉਹਦਾ ਲਿੰਕ ਲਾ ਦਿਆਂਗੇ। ਹਾਂਜੀ। ਇਸ ਝੋਟੇ ਦਾ ਕੀ ਨਾਮ ਹੈ? ਇਹਦਾ ਖੁਦਾ ਬਖਸ਼ ਟੂਰ ਰੱਖਿਆ ਜੀ। ਇਹ ਨਾ ਇਸੇ ਮਾਲੀ ਦਾ 3 ਪੈਰਾਂ ਵਾਲੇ ਦਾ ਬੱਚਾ ਹੈ। ਠੀਕ ਹੈ। ਅਤੇ ਬੱਚੇ ਅਤੇ ਮਗਰ ਮੈਂ ਬਹੁਤ ਟਾਈਮ ਦਾ ਸੀਗਾ ਅਤੇ ਸਾਨੂੰ ਇਹ ਨਹੀਂ ਪਤਾ ਸੀ ਵੀ ਸਾਨੂੰ ਇਹ ਖੁਦਾ ਬਖਸ਼ ਮਿਲ ਜਾਏਗਾ। ਠੀਕ ਹੈ। ਕਿਉਂਕਿ ਇਹ ਕਿਸੇ ਤੋਂ ਟਰੇਸ ਨਹੀਂ ਹੁੰਦਾ ਇਹ ਝੋਟਾ ਵੀ ਕਿੱਥੇ ਹੈ ਕਿੱਥੇ ਨਹੀਂ। ਠੀਕ ਹੈ। ਅਸੀਂ ਇਹ ਲਿਆ ਫਿਰ ਸਾਨੂੰ ਜਦੋਂ ਅਸੀਂ ਟਰੇਸ ਕਰਨਾ ਸ਼ੁਰੂ ਕੀਤਾ, ਗਿੱਲ 47 ਵਾਲਾ ਮੁੰਡਾ ਸੀ, ਦਿਲਸ਼ੇਰ ਸਰਪੰਚ, RC ਕਰਜਨ ਟਰਕੇ ਨਾਲ ਸਾਰੇ ਸਾਡੇ ਸੱਜਣ, ਅਤੇ ਉਹਨਾਂ ਦੇ ਸਾਰੇ ਸੰਯੋਗ ਨਾਲ ਇਹ ਝੋਟਾ ਲਿਆ ਜਿੰਨੇ ਵੀ ਸਾਡੇ ਮਾਝਾ ਬ੍ਰਿਗੇਡ ਆਪਣੇ ਨਾਲ ਖੜਦੀ ਜਾਏ। ਠੀਕ ਹੈ। ਅੱਛਾ, ਪਹਿਲਾਂ ਫਿਰ ਆਪਾਂ ਨੂੰ ਇਹ ਨਹੀਂ ਪਤਾ ਸੀ ਵੀ ਇਹ 3 ਪੈਰਾਂ ਵਾਲਾ ਝੋਟਾ ਆਪਣੇ ਕੋਲ ਆਜੂਗਾ, ਖੁਦਾ ਬਖਸ਼ ਆਜੂਗਾ। ਹਾਂਜੀ। ਤਾਂ ਉਹਦੇ ਕਰਕੇ ਆਪਾਂ ਫਿਰ ਉਹਦਾ ਬੱਚਾ ਜਿਹੜਾ ਉਹ ਖੁਦਾ ਬਖਸ਼ 2 ਲਿਆ ਬਲੱਡ ਲੈਣ ਆਪਾਂ ਤਾਂ ਹੀ ਲਈ ਸੀ। ਠੀਕ ਹੈ। ਅੱਛਾ, ਜਿਹੜਾ ਖੁਦਾ ਬਖਸ਼ 2 ਹੈ ਇਹਦੀ ਮਾਂ ਦਾ ਕੀ ਰਿਕਾਰਡ ਰਿਹਾ ਬਈ? ਇਹਦੀ ਮਾਂ ਦਾ ਜੀ ਉਹਨਾਂ ਦੇ ਦੱਸਣ ਮੁਤਾਬਕ ਆਪਾਂ ਤਾਂ ਚੋਈ ਨਹੀਂ, ਉਹਨੇ 18-19 ਕਿਲੋ ਦੁੱਧ ਦਿੰਦੀ। ਠੀਕ ਹੈ। ਇਹ ਵੀ ਜਾਣੀ ਗੁਜਰਾਂ ਤੋਂ ਹੀ ਆਇਆ ਕਿ ਵੱਖਰਾ ਹੈ? ਇਹ ਕਿਸੇ ਦੇ ਘਰੋਂ ਆਇਆ ਜੀ। ਇਹ ਕਿਸੇ ਦੇ ਘਰੋਂ ਆਇਆ? ਗੁਜਰ 2016-17 ਦੇ ਵਿੱਚ ਕਿਤੇ ਇੱਥੇ ਆ ਕੇ ਬੈਠੇ ਸੀ, ਉਦੋਂ ਬੰਦੇ ਨੇ ਮੱਝ ਲਵਾਈ ਸੀ। ਠੀਕ ਹੈ। ਅੱਛਾ, ਇਹ ਕਿੰਨੀ ਕੁ ਉਮਰ ਹੋ ਗਈ ਇਸ ਝੋਟੇ ਦੀ? ਇਹ 3.5 ਸਾਲ ਦਾ ਹੋ ਗਈ। 3.5 ਸਾਲ। ਸਟਰਾ ਇਹਦੇ ਬਣਾ ਲਏ ਕਿ ਨਹੀਂ? ਬਣਾ ਲਏ। ਅੱਛਾ, ਇਹਦਾ ਵੀ ਨਾਮ ਖੁਦਾ ਬਖਸ਼ 2 ਦੇ ਨਾਮ ਤੇ ਹੈ? ਹਾਂ, 2 ਦੇ ਨਾਮ ਰੱਖਿਆ। ਠੀਕ ਹੈ। ਅੱਛਾ, ਇਹ ਸਟਰਾ ਹੁਣ ਇਸ ਟਾਈਮ ਅਵੇਲੇਬਲ ਹੈ ਇਸ ਝੋਟੇ ਦੀ ਵੀ? ਇਸੇ ਦੇ ਵੀ ਹੈਗੇ। ਠੀਕ ਹੈ। ਸੋ ਦੋਸਤੋ, ਖੁਦਾ ਬਖਸ਼ 2 ਇਹ ਵੀ ਤੁਸੀਂ ਦੇਖ ਰਹੇ ਹੋ, ਇਸੇ ਝੋਟੇ ਦਾ ਬੱਚਾ। ਹਾਲਾਂਕਿ ਇਹ ਵੀ ਇੱਕ ਵਧੀਆ ਗੱਲ ਵੀਰ ਨੇ ਕੀਤੀ ਵੀ ਇਹ ਝੋਟਾ ਜਿਹੜਾ ਵੀਡੀਓ ਦੇ ਵਿੱਚ ਆਪਾਂ ਇਹਨੂੰ ਦਿਖਾ ਰਹੇ ਹਾਂ, ਕਿਉਂਕਿ ਨੀਲੀ ਰਾਵੀ ਦੀ ਗੱਲ ਕਰਦੇ ਹਾਂ ਨਾ ਤਾਂ ਮਾਰਕਿੰਗ ਬੜੀ, ਬਹੁਤੇ ਵੀਰ ਸੋਚਦੇ ਆ ਵੀ ਜਿਹੜੀ ਮਾਰਕਿੰਗ ਪ੍ਰੋਪਰ ਹੋਵੇ, ਚਾਰੇ ਪੈਰ ਚਿੱਟੇ ਹੋਣੇ ਚਾਹੀਦੇ ਆ, ਪੂਛ ਵਾਈਟ ਹੋਵੇ, ਅੱਖਾਂ ਚਿੱਟੀਆਂ ਹੋਣ, ਮੱਥੇ ਬੱਲ ਹੋਵੇ, ਟੇਢੀ ਪੱਟੀ ਹੋਵੇ ਤਾਂ ਬਾਹਲਾ ਚੰਗਾ। ਅਤੇ ਜਿਹੜਾ ਖੁਦਾ ਬਖਸ਼ ਹੈ ਉਹਦੇ 3 ਪੈਰ ਵਾਈਟ ਹੈ, 1 ਪੈਰ ਬਲੈਕ ਹੈ। ਪਰ ਉਹਦੇ ਜਿਹੜੇ ਬੱਚੇ ਦੀ ਜੇ ਗੱਲ ਕਰੀਏ ਤਾਂ ਘਰੇ ਹੀ ਵੀਰ ਕੋਲ ਖੜਾ ਮਨਜੀਤ ਬਾਈ ਕੋਲ, ਇਹਦੇ ਵੀ ਤੁਸੀਂ 4 ਪੈਰ ਦੇਖੋਗੇ, ਉਹੀ ਮੇਲਿਆਂ ਵਾਲੀ ਮਾਰਕਿੰਗ ਹੈ। ਇਹ ਗੱਲ ਮੈਂ ਇਸ ਕਰਕੇ ਐਡ ਕਰਤੀ ਵੀ ਕੋਈ ਵੀ ਵੀਰ ਖੁਦਾ ਬਖਸ਼ 'ਤੇ ਇਸ ਪੱਖ ਤੋਂ ਡਾਊਟ ਨਾ ਕਰ ਸਕੇ ਵੀ ਪਤਾ ਨਹੀਂ ਇਹਦੇ ਜਿਹੜੇ ਬੱਚੇ ਆਉਣਗੇ ਉਹਨਾਂ ਦੇ 4 ਪੈਰ ਜਿਹੜੇ ਉਹ ਵਾਈਟ ਆਉਣਗੇ ਜਾਂ ਨਾ। ਸੋ ਰਿਜ਼ਲਟ ਤੁਹਾਡੇ ਸਾਹਮਣੇ, ਤੁਸੀਂ ਦੇਖ ਸਕਦੇ ਹੋ ਇਹਦੇ 4 ਪੈਰ ਅਗਲੇ ਵੀ, ਬਹੁਤ ਸੋਹਣੀ ਮਾਰਕਿੰਗ ਹੈ, ਕੋਈ ਐਕਸਟਰਾ ਵਾਈਟਨੈਸ ਨਹੀਂ ਤੁਹਾਨੂੰ ਦਿਸੂਗੀ। ਜਿੰਨੇ ਕੁ ਜੇ ਸੱਜੇ ਪੈਰ ਨੂੰ ਦੇਖਦੇ ਹਾਂ ਜਿੰਨਾ ਕੁ ਵਾਈਟ ਹੈ, ਪਿੰਕ ਹੈ, ਓਨਾ ਹੀ ਜਿਹੜਾ ਖੱਬਾ ਪੈਰ ਹੈ। ਇਵੇਂ ਜਿਹਦੇ ਆਪਾਂ ਉਹਦੇ ਪਿਛਲੇ ਪੈਰ ਜਿਹੜੇ ਦੇਖਦੇ ਹਾਂ ਉਹ ਵੀ ਉਸੇ ਤਰ੍ਹਾਂ ਦੀ ਮਾਰਕਿੰਗ ਹੈ। ਸੋ ਇਹ ਖੁਦਾ ਬਖਸ਼ 2 ਆ। 2 ਆਪਸ਼ਨ ਆ ਦੋਸਤੋ ਇਸ ਟਾਈਮ ਤੁਹਾਡੇ ਕੋਲ, ਜਾਂ ਤਾਂ ਤੁਸੀਂ ਖੁਦਾ ਬਖਸ਼ ਦਾ ਸੀਮਨ ਵਰਤ ਲਿਓ ਅਤੇ ਜਾਂ ਖੁਦਾ ਬਖਸ਼ 2 ਜਿਹੜਾ ਤੁਹਾਨੂੰ ਪਸੰਦ ਆਵੇ। 2 ਡਾਕਟਰ ਵੀਰਾਂ ਦੇ ਨੰਬਰ ਮੈਂ ਲਾਤੇ ਆ, ਬਾਕੀ ਨੰਬਰ ਜਿਹੜੇ ਤੁਹਾਨੂੰ ਮਨਜੀਤ ਬਾਈ ਤੋਂ ਮਿਲ ਜਾਣਗੇ। ਸਟਰਾ ਲੈਣੇ ਹੋਏ ਤਾਂ ਤੁਸੀਂ ਮਨਜੀਤ ਬਾਈ ਨਾਲ ਸੰਪਰਕ ਕਰਕੇ ਇੱਥੋਂ ਲਿਜਾ ਸਕਦੇ ਹੋ, ਅਤੇ ਜੇ ਡਾਕਟਰ ਵੀਰ ਤੋਂ ਕਿਸੇ ਤੋਂ ਸਟਰਾ ਲੈਣੇ ਹੈ ਤਾਂ ਵੀ ਤੁਸੀਂ ਮਨਜੀਤ ਤੋਂ ਉਸ ਵੀਰ ਦਾ ਨੰਬਰ ਲੈ ਸਕਦੇ ਹੋ, ਕਿਉਂਕਿ ਪਤਾ ਹੁੰਦਾ ਕਿਹੜੇ ਏਰੀਏ ਦਾ ਡਾਕਟਰ ਜਿਹੜਾ ਉਹ ਸੀਮਨ ਸਟਰਾ ਇੱਥੋਂ ਲੈ ਕੇ ਗਿਆ। ਸੋ ਧੰਨਵਾਦ ਦੋਸਤੋ ਵੀਡੀਓ ਦੇਖਣ ਵਾਸਤੇ। 2 ਝੋਟੇ ਨਵੇਂ ਇੰਟਰੋਡਿਊਸ ਕਰਤੇ ਹੈ, ਨੀਲੀ ਰਾਵੀ 'ਤੇ ਕੰਮ ਕਰਨ ਦੀ ਲੋੜ ਹੈ, ਕਿਉਂਕਿ ਮੁਰਾ ਜਿਹੜੀ ਨਸਲ ਹੈ ਉਹਦੇ 'ਤੇ ਬਹੁਤ ਕੰਮ ਹੋਇਆ। ਇਹ ਮੇਨ ਬਰੀਡ ਆ ਪੰਜਾਬ ਦੀ,
ਤੇ ਜੇ ਆਪਾਂ ਭੂਗੋਲਿਕ ਸਥਿਤੀ ਨੂੰ ਸਮਝਣਾ ਹੋਵੇ ਨਾ ਦੋਸਤੋ, ਤੇ ਕੁਦਰਤ ਉਹੀ ਜੀਵ ਜੰਤੂ ਪੈਦਾ ਕਰਦੀ ਹੈ ਜਿਹੜੇ ਜਿੱਦਾਂ ਦਾ ਵਾਤਾਵਰਨ 'ਚ ਰਹਿ ਸਕਦੇ ਹੁੰਦੇ ਆ। ਸੋ ਪੰਜਾਬ ਦੇ ਹਿੱਸੇ ਨੀਲੀ ਰਾਵੀ ਨਸਲ ਆਈ ਹੈ ਤਾਂ ਜ਼ਰੂਰ ਇਸ ਨਸਲ ਵੱਲ ਤੁਸੀਂ ਧਿਆਨ ਦੇ ਸਕਦੇ ਹੋ, ਇਸ ਨਸਲ ਬਾਰੇ ਤੁਸੀਂ ਸੋਚ ਸਕਦੇ ਹੋ। ਜਿਹਦੇ ਘਰ ਨੀਲੀ ਰਾਵੀ ਦੇ ਨਾਲ ਸੰਬੰਧਿਤ ਜਿਹੜਾ ਕੋਈ ਪਸ਼ੂ ਹੈਗਾ, ਜੇ ਕੋਈ ਮੱਝ ਹੈਗੀ ਹੈ ਤਾਂ ਸਟਰਾ ਤੁਸੀਂ ਨੀਲੀ ਰਾਵੀ ਦਾ ਵਰਤਣਾ। ਝੋਟਿਆਂ ਵੱਲੋਂ ਇਹ ਕੋਸ਼ਿਸ਼ ਕੀਤੀ ਹੈ ਵੀ ਮੇਰੇ ਚੈਨਲ ਦੇ ਉੱਤੇ ਮੈਂ ਹੁਣ ਤੱਕ ਦੇ 90-92% ਝੋਟੇ ਪੇਸ਼ ਕਰਤੇ ਆ। ਤੁਸੀਂ ਵੀਡੀਓ ਸਰਚ ਕਰਕੇ ਦੇਖ ਸਕਦੇ ਹੋ, ਜਿਹੜੇ ਝੋਟੇ ਦਾ ਸਟਰਕਚਰ ਪਸੰਦ ਆਵੇ, ਢਾਂਚਾ ਚੰਗਾ ਲੱਗੇ ਤਾਂ ਉਹਦਾ ਹੀ ਤੁਸੀਂ ਸਟਰਾ, ਉਹਦਾ ਹੀ ਤੁਸੀਂ ਸੀਮਣ ਆਪਦੀਆਂ ਮੱਝਾਂ ਉੱਤੇ ਵਰਤ ਸਕਦੇ ਹੋ। ਬਹੁਤ ਮਿਹਰਬਾਨੀ ਦੋਸਤੋ ਵੀਡੀਓ ਦੇਖਣ ਲਈ।